सत श्री अकाल, मैं हाँ जसवीर ते टीवी पंजाब दे खबरां दे इस बुलेटिन च तुहाडा स्वागत है। सब तो पहले एक नज़र पाने अज दियां खास खास खबरां ते। मुख्यमंत्री भगवंत मान नूं सीधा होया नवजोत सिंह सिद्धू। सिद्धू ने पंचायतां भंग करन दा फैसला वापस लैण नूं दस्सिया सीएम मान दे मूंह ते चपेड़। सिद्धू ने कहा जेकर हिम्मत है तां लोकतांत्रिक तरीके नाल चोणां दा ऐलान करो। मनप्रीत सिंह बादल दियां बच सकदियां ने मुश्किलां। मनप्रीत बादल खिलाफ जांच आखिरी पड़ा ते किसी वेले भी विजिलेंस कर सकती है कार्रवाई। एक रिश्तेदार का भी आ सकता है जांच च नाम। पंजाब च आगामी लोग सभा चोणां कांग्रेस ते आम आदमी पार्टी मिलकर लड़नगियां। वित्त मंत्री हरपाल चीमा ने दी इस संबंधी जानकारी। चीमा ने कहा वड्डे मकसद लई कीता गया है इंडिया गठजोड़। मान सरकार ते वरे सुखबीर सिंह बादल। सुखबीर ने कहा हड़ां कारण पंजाब च 10,000 करोड़ का माली नुकसान होया पर सूबा सरकार ने जारी किए 186 करोड़। दूजे सूबे च इश्तहारबाजी ते लुटाए 750 करोड़ रुपए। अते हरियाणा सिख गुरद्वारा प्रबंधक कमेटी च अस्तीफ़ियां दी झड़ी। कमेटी के प्रधान जनरल सकत्तर ते सीनियर मीत प्रधान ने अपने अहुदियां तो दिते अस्तीफे। कुछ दिन पहला ही कमेटी के आगुआं च हुई सी जबरदस्त बहस। ते हुण खबरां दा विस्थार। पंजाब कांग्रेस के साबका प्रधान अते सीनियर कांग्रसी आगू नवजोत सिंह सिद्धू ने मुख्यमंत्री भगवंत मान ते निशाना कसिया है। सिद्धू ने पंचायतां भंग करन दा फैसला वापस लैण दे मान सरकार दे फैसले ते सवाल खड़े कीते ने। सिद्धू ने ट्वीट करके लिखा कि सत्ता दे लालच च चुणियां पंचायतां नूं तोड़न दे पंजाब सरकार दे तानाशाही कदम पुठे पै गए ने। भगवंत मान ने पंचायतों महज सरकार के मोहरे वजो वरतण की कोशिश की थी, पर माणयोग हाईकोर्ट ने उन्होंने मूँह से करारी चपेड़ मारी। नवजोत सिद्धू ने सीएम मान को चैलेंज करद कहा कि जेकर तुहाडे च हिम्मत है तो लोकतंत्री ढंग नाल पंचायती चोणों का ऐलान करो। पंजाब कांग्रेस के साबका प्रधान ते सीनियर कांग्रेसी आगू नवजोत सिंह सिद्धू ने मुख्यमंत्री भगवंत मान ते निशाना साध्या है। सिद्धू ने पंचायतां भंग करन दा फैसला वापस लैण ते भगवंत मान सरकार ते सवाल खड़े कीते ने। सिद्धू ने ट्वीट करदे हुए लिखा है कि सत्ता दे लालच च चुणियां होईयां पंचायतां तोड़न ते पंजाब सरकार दा तानाशाही फैसला पुठा पै गया है। भगवंत मान, तुसीं पंचायतां नूं महज सरकार दे मोहरे वजों वरतण दी कोशिश कीती है, पर माणयोग हाईकोर्ट ने तुहाडे मूंह ते करारी चपेड़ मारी है। सिद्धू ने अपने ट्वीट विच अगे लिखा है कि जेकर तुहाडे विच हिम्मत है तां पंचायती चोणां दा ਲਾਨ ਲੋਕਤੰਤਰਿਕ ਤਰੀਕੇ ਨਾਲ ਕਰੋ। ਜੇਕਰ ਸੰਸਦ ਮੈਂਬਰਾਂ ਤੇ ਵਿਧਾਇਕਾਂ ਨੂੰ ਲੋਕਾਂ ਦੁਆਰਾ ਚੁਣਿਆ ਹੈ ਤਾਂ ਭਾਰਤ ਦੇ ਸੰਵਿਧਾਨ ਵਿੱਚ ਦਰਜ 73ਵੀਂ ਅਤੇ 74ਵੀਂ ਸੋਧ ਦੀ ਭਾਵਨਾ ਦਾ ਅਪਮਾਨ ਕਰਕੇ ਸਰਪੰਚਾਂ ਨੂੰ ਕਿਉਂ ਨਾਮਜ਼ਦ ਕੀਤਾ ਜਾ ਰਿਹਾ ਹੈ ਅਤੇ ਮੋਹਰੇ ਵਜੋਂ ਵਰਤਿਆ ਜਾ ਰਿਹਾ ਹੈ। ਚੋਣਾਂ ਕਰਵਾਉਣ ਤੇ ਤੁਹਾਡੇ ਘਿਣਾਉਣੇ ਤਰੀਕੇ ਬੇਨਕਾਬ ਹੋ ਜਾਣਗੇ। ਪੰਚਾਇਤਾਂ ਪਿੰਡਾਂ ਦੇ ਲੋਕਾਂ ਪ੍ਰਤੀ ਜਵਾਬਦੇਹ ਹੋਣੀਆਂ ਚਾਹੀਦੀਆਂ ਨੇ, ਨਾ ਕਿ ਉਹਨਾਂ ਨੂੰ ਜੋ ਕਿ ਉਹਨਾਂ ਨੂੰ ਸੱਤਾ ਦੇ ਕੇਂਦਰੀਕਰਨ ਲਈ ਨਾਮਜ਼ਦ ਕਰਦੇ ਹਨ। ਆਪਣੇ ਟਵੀਟ ਵਿੱਚ ਨਵਜੋਤ ਸਿੰਘ ਸਿੱਧੂ ਨੇ ਲਿਖਿਆ ਹੈ ਕਿ ਪੰਚਾਇਤਾਂ ਦੇ ਸੰਘ ਦੇ ਮੈਂਬਰ ਮੇਰਾ ਧੰਨਵਾਦ ਕਰਨ ਲਈ ਅੱਜ ਮੇਰੀ ਰਿਹਾਇਸ਼ ਤੇ ਮਿਲੇ। ਮੈਂ ਦੁਹਰਾਇਆ ਕਿ ਮੇਰਾ ਫਰਜ਼ ਹੈ ਵਿਰੋਧੀ ਧਿਰ ਵੱਜੋਂ ਸਾਡਾ ਫਰਜ਼ ਪੰਚਾਇਤਾਂ ਤੋਂ ਸ਼ੁਰੂ ਹੋਣ ਵਾਲੇ ਜਮਹੂਰੀਅਤ ਦੇ ਹੇਠਲੇ ਪੱਧਰ ਦੀ ਰੱਖਿਆ ਕਰਨਾ ਹੈ। ਇਹ ਜਿੱਤ 13,000 ਪਿੰਡਾਂ ਤੇ ਸਾਡੇ ਜਮਹੂਰੀ ਢਾਂਚੇ ਦੀ ਜਿੱਤ ਹੈ। ਦੱਸਦੀਏ ਕਿ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਰੋਧੀ ਪਾਰਟੀਆਂ ਨਿਸ਼ਾਨੇ ਸਾਧ ਰਹੀਆਂ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਨੇ ਵੀ ਸੀਐਮ ਮਾਨ ਤੇ ਨਿਸ਼ਾਨਾ ਸਾਧਿਆ। ਉਹਨਾਂ ਪੰਚਾਇਤਾਂ ਭੰਗ ਕਰਨ ਦੇ ਫੈਸਲੇ ਨੂੰ ਵਾਪਸ ਲੈਣ ਨੂੰ ਪੰਜਾਬ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਦੱਸਿਆ। ਵੜਿੰਗ ਨੇ ਕਿਹਾ ਕਿ ਲੋਕਤੰਤਰ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਲੋਕਤੰਤਰ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਅਜਿਹਾ ਨਹੀਂ ਹੋ ਸਕਿਆ। ਪੰਜਾਬ ਦੇ ਸਾਬਕਾ ਵਿੱਤ ਮੰਤਰੀ ਅਤੇ ਭਾਜਪਾ ਲੀਡਰ ਮਨਪ੍ਰੀਤ ਸਿੰਘ ਬਾਦਲ ਦੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ 'ਚ ਵੱਧ ਸਕਦੀਆਂ ਨੇ। ਵਿਜੀਲੈਂਸ ਬਿਊਰੋ ਨੇ ਮਨਪ੍ਰੀਤ ਸਿੰਘ ਬਾਦਲ ਖਿਲਾਫ਼ ਸ਼ੁਰੂ ਕੀਤੀ ਜਾਂਚ ਲਗਭਗ ਪੂਰੀ ਕਰ ਲਈ ਹੈ। ਵਿਜੀਲੈਂਸ ਹੁਣ ਇਸ ਪੜਤਾਲ ਨੂੰ ਅੰਤਿਮ ਛੋਹਾਂ ਦੇ ਰਹੀ ਹੈ ਅਤੇ ਆਪਣੀ ਇਸ ਜਾਂਚ ਨੂੰ ਕਾਨੂੰਨੀ ਰੂਪ 'ਚ ਤਿਆਰ ਕਰਨ 'ਚ ਜੁਟ ਗਈ ਹੈ। ਸੂਤਰਾਂ ਮੁਤਾਬਕ ਮਨਪ੍ਰੀਤ ਸਿੰਘ ਬਾਦਲ ਵਿਦੇਸ਼ 'ਚ ਨੇ। ਇਸ ਤੋਂ ਇਲਾਵਾ ਮਨਪ੍ਰੀਤ ਬਾਦਲ ਦਾ ਨਜ਼ਦੀਕੀ ਰਿਸ਼ਤੇਦਾਰ ਵੀ ਦੇਸ਼ ਤੋਂ ਬਾਹਰ ਹੈ। ਇਸ ਦੌਰਾਨ ਵਿਜੀਲੈਂਸ ਦੇ ਹੱਥ ਕੁਝ ਅਹਿਮ ਤੱਥ ਲੱਗੇ ਨੇ। ਇਹਨਾਂ ਤਕਨੀਕੀ ਨੁਕਤਿਆਂ ਨੂੰ ਆਪਣੀ ਪੜਤਾਲ 'ਚ ਵਿਜੀਲੈਂਸ ਨੇ ਸ਼ਾਮਲ ਕਰ ਲਿਆ ਹੈ। ਇਸ ਮਾਮਲੇ 'ਚ ਮਨਪ੍ਰੀਤ ਬਾਦਲ ਦੇ ਕਈ ਨਜ਼ਦੀਕੀ ਵੀ ਵਿਜੀਲੈਂਸ ਵਿਭਾਗ ਦੀ ਰਡਾਰ 'ਤੇ ਆ ਸਕਦੇ ਨੇ।
ਵਿਜੀਲੈਂਸ ਬਿਊਰੋ ਨੇ ਭਾਜਪਾ ਆਗੂ ਅਤੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਖਿਲਾਫ ਜਾਂਚ ਨੂੰ ਅੰਤਿਮ ਚੋਹਾਂ ਦੇ ਦਿੱਤੀਆਂ ਨੇ ਅਤੇ ਹੁਣ ਕਿਸੇ ਵੀ ਵਕਤ ਸਾਬਕਾ ਮੰਤਰੀ ਖਿਲਾਫ ਕਾਰਵਾਈ ਹੋ ਸਕਦੀ ਹੈ। ਪਤਾ ਲੱਗਾ ਹੈ ਕਿ ਮਨਪ੍ਰੀਤ ਬਾਦਲ ਤੇ ਉਹਨਾਂ ਦਾ ਨੇੜਲਾ ਰਿਸ਼ਤੇਦਾਰ ਇਸ ਵੇਲੇ ਪੰਜਾਬ ਤੋਂ ਬਾਹਰ ਨੇ। ਸੂਤਰਾਂ ਅਨੁਸਾਰ ਮਨਪ੍ਰੀਤ ਬਾਦਲ ਵਿਦੇਸ਼ ਗਏ ਹੋਏ ਨੇ। ਵਿਜੀਲੈਂਸ ਹੱਥ ਕੁਝ ਤਕਨੀਕੀ ਨੁਕਤੇ ਲੱਗੇ ਹਨ ਜਿਨ੍ਹਾਂ ਨੇ ਜਾਂਚ ਨੂੰ ਕਾਨੂੰਨੀ ਤੌਰ ਤੇ ਬਲ ਦਿੱਤਾ ਹੈ। ਵਿਜੀਲੈਂਸ ਜਾਂਚ ਵਿੱਚ ਬਠਿੰਡਾ ਵਿਕਾਸ ਅਥਾਰਟੀ ਦੇ ਸੀਨੀਅਰ ਅਧਿਕਾਰੀ ਵੀ ਨਿਸ਼ਾਨੇ ਤੇ ਆ ਗਏ ਨੇ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਸਿੱਧੇ ਤਰੀਕੇ ਨਾਲ 1560 ਵਰਗ ਗਜ਼ ਦੇ ਦੋ ਪਲਾਟ ਦੇਣ ਵਿੱਚ ਭੂਮਿਕਾ ਨਿਭਾਈ ਹੈ। ਵੇਰਵਿਆਂ ਅਨੁਸਾਰ ਮਨਪ੍ਰੀਤ ਬਾਦਲ ਨੇ ਕਾਂਗਰਸ ਸਰਕਾਰ ਦੌਰਾਨ ਬਠਿੰਡਾ ਦੇ ਅਰਬਨ ਅਸਟੇਟ ਵਿੱਚ ਦੋ ਰਿਹਾਇਸ਼ੀ ਪਲਾਟ ਰਾਜੀਵ ਕੁਮਾਰ ਅਤੇ ਵਿਕਾਸ ਕੁਮਾਰ ਤੋਂ ਖਰੀਦੇ ਸਨ। ਬਠਿੰਡਾ ਵਿਕਾਸ ਅਥਾਰਟੀ ਤੋਂ ਪਲਾਟ ਖਰੀਦਣ ਲਈ ਵਿਕਾਸ ਤੇ ਰਾਜੀਵ ਨੇ 23 ਸਤੰਬਰ 2021 ਨੂੰ ਆਨਲਾਈਨ ਬੋਲੀ ਦਿੱਤੀ ਸੀ। ਬੋਲੀ ਵਿੱਚ ਅਮਨਦੀਪ ਨਾਂ ਦੇ ਤੀਜੇ ਵਿਅਕਤੀ ਨੇ ਵੀ ਸ਼ਮੂਲੀਅਤ ਕੀਤੀ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਬੋਲੀਕਾਰਾਂ ਨੇ ਇੱਕੋ ਕੰਪਿਊਟਰ ਤੋਂ ਬੋਲੀ ਦਿੱਤੀ ਸੀ। ਰਾਜੀਵ ਤੇ ਵਿਕਾਸ ਦੇ ਬੋਲੀ ਵਿੱਚ ਸ਼ਮੂਲੀਅਤ ਲਈ ਐਡਵਾਂਸ ਰਾਸ਼ੀ ਦੇ ਚਲਾਨ ਵੀ ਇੱਕੋ ਸੀਰੀਅਲ ਨੰਬਰ ਵਾਲੇ ਸਨ। ਦੋਵਾਂ ਦੇ ਅਸਟਾਮ ਇੱਕੋ ਸੀਰੀਅਲ ਨੰਬਰ ਵਾਲੇ ਤੇ ਦੋਵਾਂ ਦੇ ਗਵਾਹ ਵੀ ਇੱਕੋ ਹੀ ਸਨ। ਜਾਂਚ ਅਨੁਸਾਰ ਬੋਲੀ ਫਾਈਨਲ ਹੋਣ ਤੋਂ ਬਾਅਦ ਸਾਬਕਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ 30 ਸਤੰਬਰ 2021 ਨੂੰ ਰਾਜੀਵ ਤੇ ਵਿਕਾਸ ਨਾਲ ਦੋਵੇਂ ਪਲਾਟ ਖਰੀਦਣ ਦਾ ਐਗਰੀਮੈਂਟ ਕਰ ਲਿਆ ਅਤੇ 4 ਅਕਤੂਬਰ ਨੂੰ ਦੋਵਾਂ ਦੇ ਖਾਤਿਆਂ ਵਿੱਚ ਕਰੀਬ 1 ਕਰੋੜ ਦੀ ਰਾਸ਼ੀ ਟ੍ਰਾਂਸਫਰ ਕਰ ਦਿੱਤੀ। ਖਾਤਿਆਂ ਵਿੱਚ ਇਹ ਰਾਸ਼ੀ ਆਉਣ ਮਗਰੋਂ 5 ਅਕਤੂਬਰ ਨੂੰ ਰਾਜੀਵ ਤੇ ਵਿਕਾਸ ਨੇ ਬਠਿੰਡਾ ਵਿਕਾਸ ਅਥਾਰਟੀ ਕੋਲ ਪਹਿਲੀ ਕਿਸ਼ਤ ਦੀ 25% ਰਾਸ਼ੀ ਜਮ੍ਹਾਂ ਕਰ ਦਿੱਤੀ। ਵਿਜੀਲੈਂਸ ਅਧਿਕਾਰੀ ਦਾ ਕਹਿਣਾ ਹੈ ਕਿ ਮਨਪ੍ਰੀਤ ਵੱਲੋਂ ਟ੍ਰਾਂਸਫਰ ਕੀਤੀ ਰਾਸ਼ੀ ਹੀ ਅੱਗੇ ਵਿਕਾਸ ਤੇ ਰਾਜੀਵ ਨੇ ਬਠਿੰਡਾ ਵਿਕਾਸ ਅਥਾਰਟੀ ਕੋਲ ਜਮ੍ਹਾਂ ਕਰਾਈ ਹੈ, ਜਿਸ ਤੋਂ ਸਾਬਤ ਹੁੰਦਾ ਹੈ ਕਿ ਸਭ ਕੁਝ ਮਿਲ ਮਿਲਾ ਕੇ ਹੀ ਚੱਲ ਰਿਹਾ ਸੀ। ਰਾਜੀਵ ਦੇ ਵਿਕਾਸ ਦੇ ਖਾਤਿਆਂ ਵਿੱਚ ਅੱਗੇ ਪਿੱਛੇ ਕੋਈ ਪੈਸਾ ਨਹੀਂ ਆਇਆ। ਬਠਿੰਡਾ ਵਿਕਾਸ ਅਥਾਰਟੀ ਨੇ 8 ਅਕਤੂਬਰ ਨੂੰ ਰਾਜੀਵ ਤੇ ਵਿਕਾਸ ਨੂੰ ਦੋਵਾਂ ਪਲਾਟਾਂ ਦਾ ਅਥਾਰਟੀ ਲੈਟਰ ਜਾਰੀ ਕੀਤਾ ਸੀ, ਪਰੰਤੂ ਮਨਪ੍ਰੀਤ ਬਾਦਲ ਨੇ ਰਾਜੀਵ ਤੇ ਵਿਕਾਸ ਨਾਲ ਉਹਨਾਂ ਦੇ ਇਹਨਾਂ ਪਲਾਟਾਂ ਦਾ ਮਾਲਕ ਬਣਨ ਤੋਂ ਪਹਿਲਾਂ ਹੀ ਐਗਰੀਮੈਂਟ ਵੀ ਕਰ ਲਿਆ ਸੀ। ਐਗਰੀਮੈਂਟ 30 ਸਤੰਬਰ ਨੂੰ ਕੀਤਾ ਗਿਆ ਜਦੋਂ ਕਿ ਦੋਵੇਂ 8 ਅਕਤੂਬਰ ਨੂੰ ਪਲਾਟਾਂ ਦੇ ਮਾਲਕ ਬਣੇ। ਇਸੇ ਤਰ੍ਹਾਂ ਆਨਲਾਈਨ ਬੋਲੀ ਵਿੱਚ ਵੀ ਬੀਡੀਏ ਦੀ ਮਹਿਲਾ ਅਧਿਕਾਰੀ ਨੇ ਅਧਿਕਾਰੀ ਦੇ ਡਿਜੀਟਲ ਦਸਤਖਤ 26 ਸਤੰਬਰ ਨੂੰ ਐਕਸਪਾਇਰ ਹੋ ਜਾਂਦੇ ਹਨ ਕਿਉਂਕਿ ਇਸ ਅਧਿਕਾਰੀ ਦੀ ਬਦਲੀ ਹੋ ਚੁੱਕੀ ਸੀ। ਚੇਤੇ ਰਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਾਬਕਾ ਮੰਤਰੀ ਮਨਪ੍ਰੀਤ ਬਾਦਲ ਦਰਮਿਆਨ ਸ਼ਬਦੀ ਜੰਗ ਵੀ ਚੱਲ ਰਹੀ ਹੈ ਅਤੇ ਮਨਪ੍ਰੀਤ ਬਾਦਲ ਆਖ ਚੁੱਕੇ ਹਨ ਕਿ ਪੰਜਾਬ ਸਰਕਾਰ ਸਿਆਸੀ ਬਦਲਾਖੋਰੀ ਤਹਿਤ ਜਾਂਚ ਕਰ ਰਹੀ ਹੈ ਜਿਸ ਵਿੱਚ ਕੋਈ ਸੱਚਾਈ ਨਹੀਂ। ਹੁਣੇ ਤਾਂ ਵਿਜੀਲੈਂਸ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਅਸਲ ਮਾਮਲਾ ਕੀ ਹੈ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਡਾ ਬਿਆਨ ਦਿੱਤਾ ਹੈ। ਨਾਭਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਚੀਮਾ ਨੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਪੰਜਾਬ 'ਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਲੜਨਗੇ। ਚੀਮਾ ਅਨੁਸਾਰ ਛੋਟੇ ਵਖਰੇਵੇਂ ਪਾਸੇ ਰੱਖ ਕੇ ਵੱਡੇ ਮਕਸਦ ਨਾਲ ਇੰਡੀਆ ਦਾ ਗੱਠਜੋੜ ਹੋਇਆ ਹੈ। ਵਿਰੋਧੀ ਪਾਰਟੀਆਂ ਦਾ ਮਕਸਦ ਭਾਜਪਾ ਤੋਂ ਲੋਕਾਂ ਨੂੰ ਬਚਾਉਣਾ ਹੈ। ਸਾਡੀ ਲੜਾਈ ਭਾਜਪਾ ਦੀ ਤਾਨਾਸ਼ਾਹੀ ਖਿਲਾਫ਼ ਹੈ ਅਤੇ ਅਸੀਂ ਭਾਜਪਾ ਨੂੰ ਜ਼ਰੂਰ ਹਰਾਵਾਂਗੇ। ਚੀਮਾ ਨੇ ਸਪਸ਼ਟ ਤੌਰ 'ਤੇ ਕਿਹਾ ਕਿ ਦੇਸ਼ ਅੰਦਰ ਇੰਡੀਆ ਮਹਾਂਗਠਬੰਧਨ ਸਫਲ ਹੋਵੇਗਾ ਅਤੇ ਭਾਜਪਾ ਨੂੰ ਹਰਾਏਗਾ। ਅੱਜ ਨਾਭਾ ਵਿਖੇ ਪਹੁੰਚੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਕੇ ਚੋਣਾਂ ਲੜਨਗੇ। ਉਹਨਾਂ ਕਿਹਾ ਕਿ ਛੋਟੇ ਵਖਰੇਵੇਂ ਪਾਸੇ ਰੱਖ ਕੇ ਵੱਡੇ ਮਕਸਦ ਨਾਲ ਇੰਡੀਆ ਦਾ ਗੱਠਜੋੜ ਹੋਇਆ ਏ। ਉਹਨਾਂ ਕਿਹਾ ਕਿ ਉਹਨਾਂ ਦਾ ਮਕਸਦ ਭਾਜਪਾ ਤੋਂ ਲੋਕਾਂ ਨੂੰ ਬਚਾਉਣਾ ਏ ਤੇ ਇਸ ਦੇ ਲਈ ਉਹ ਕੁਝ ਵੀ ਕਰਨਗੇ। ਉਹਨਾਂ ਕਿਹਾ ਕਿ ਜਿੱਥੇ ਭਾਜਪਾ ਦੀ ਸਰਕਾਰ ਹੈ ਉੱਥੇ ਕਈ ਘਟਨਾਵਾਂ ਹੋ ਰਹੀਆਂ ਨੇ, ਪਰ ਭਾਜਪਾ ਉੱਤੇ ਕੁਝ ਨਾ ਬੋਲ ਕੇ ਬਾਕੀ ਪਾਰਟੀਆਂ ਖਿਲਾਫ਼ ਬਿਆਨਬਾਜ਼ੀ ਕਰ ਰਹੀ ਹੈ। ਇੱਕ ਦੇਸ਼ ਇੱਕ ਵੋਟ ਦਾ ਨੋਟੀਫਿਕੇਸ਼ਨ ਜਾਰੀ ਹੋਣ ਤੇ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇੱਕ ਨੇਸ਼ਨ ਇੱਕ ਵੋਟ ਦਾ ਅਸੀਂ ਵਿਰੋਧ ਕਰਦੇ ਹਾਂ। ਦੇਖੋ, ਆਮ ਆਦਮੀ ਪਾਰਟੀ ਇੱਕ ਵੋਟ ਇੱਕ ਨੇਸ਼ਨ ਜਿਹੜਾ ਹੈਗਾ ਉਹਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ। ਭਾਰਤ ਦੇ ਅੰਦਰ ਬਹੁਤ ਸਾਰੇ ਰਾਜ ਨੇ, ਬਹੁਤ ਸਾਰੀਆਂ ਯੂਨੀਅਨ ਟੈਰੀਟਰੀ ਨੇਗੀਆਂ, ਬਹੁਤ ਸਾਰੇ ਜੋਗ੍ਰਾਫਿਕਲੀ ਅਸੀਂ ਡਿਫਰੈਂਟ ਸਟੇਟ ਆਗੇ। ਕਿਤੇ ਕਿਸੇ ਦੀ ਕਈ ਐਸੀਆਂ ਜਗ੍ਹਾਵਾਂ ਜਿੱਥੇ ਸਾਰਾ ਸਾਲ ਬਾਰਿਸ਼ ਹੁੰਦੀ ਰਹਿੰਦੀ ਹੈ, ਕਈ ਇਹੀ ਜਗ੍ਹਾ ਕਿ ਭਾਰਤ ਦੇ ਅੰਦਰ ਜਿੱਥੇ ਪਹਾੜ ਨੇ, ਜਿੱਥੇ ਧੁੱਪ ਪੈਂਦੀ ਹੈ, ਵੱਖਰੇ ਵੱਖਰੇ ਮੌਸਮ ਨੇ। ਸੋ ਇਹ ਮੈਂ ਸਮਝਦਾ ਬਿਲਕੁਲ ਪੋਸੀਬਲ ਨਹੀਂ ਇਹ ਜਿਹੜਾ ਬੀਜੇਪੀ ਦਾ ਫੈਸਲਾ ਕਿ ਕੇਂਦਰ ਸਰਕਾਰ ਦਾ ਫੈਸਲਾ ਸੀ ਇਹਦਾ ਵਿਰੋਧ ਕਰ। ਦੇਖੋ, ਇੰਡੀਆ ਗੱਠਜੋੜ ਤੋਂ ਜਿਹੜਾ ਇੰਡੀਆ ਅਲਾਇੰਸ ਹੋਇਆ ਗਾ ਉਹ ਤੋਂ ਡਰਦੀ ਮਾਰੀ ਕੇਂਦਰ ਸਰਕਾਰ ਬੀਜੇਪੀ ਇਸ ਤਰ੍ਹਾਂ ਦੇ ਭਰਮ ਭੁਲੇਖੇ ਖੜੇ ਕਰਨ ਦਾ ਯਤਨ ਕਰਦੀ, ਕਿਉਂਕਿ ਉਹਦੇ ਅੰਦਰ ਇੰਡੀਆ ਗੱਠਜੋੜ ਦੇ ਅੰਦਰ ਕਈ ਇਸ ਤਰ੍ਹਾਂ ਦੇ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਆਪਣੇ ਸਟੇਟਾਂ ਦੇ ਅੰਦਰ ਕਲੈਸ਼ ਨੇਗੇ, ਆਪਣੇ ਸਟੇਟਾਂ ਦੇ ਅੰਦਰ ਕੋਈ ਨਾ ਕੋਈ ਉਹਨਾਂ ਦੇ ਵਖਰੇਵੇਂ ਨੇਗੇ। ਸੋ ਉਹਨਾਂ ਵਖਰੇਵਿਆਂ ਨੂੰ ਹੋਰ ਵਧਾਉਣ ਦੇ ਲਈ ਵੀ ਇੰਡੀਆ ਅਲਾਇੰਸ ਕਾਮਯਾਬ ਨਾ ਹੋਵੇ, ਇਸ ਤਰ੍ਹਾਂ ਦੇ ਸ਼ੜਯੰਤਰ ਜਿਹੜਾ ਕੇਂਦਰ ਸਰਕਾਰ ਰਚ ਰਹੀ ਆ। ਪਰ ਲੇਕਿਨ ਸਪਸ਼ਟ ਆ ਕਿ ਇਸ ਵਾਰ ਜਿਹੜਾ ਹੈਗਾ ਦੇਸ਼ ਦੇ ਅੰਦਰ ਭਾਰਤ ਇੰਡੀਆ ਜਿੱਤੂਗਾ ਔਰ ਬੀਜੇਪੀ ਜਿਹੜੀ ਆ ਉਹ ਹਾਰੂ, ਕਿਉਂਕਿ ਮੈਂ ਸਮਝਦਾ ਇਸ ਤਰ੍ਹਾਂ ਦੇ ਹਮਲੇ ਨਹੀਂ ਹੋਣੇ ਚਾਹੀਦੇ, ਇਹ ਬਿਲਕੁਲ ਗਲਤ ਗੱਲ ਆ। ਲੀਡਰ ਕਿਸੇ ਵੀ ਪਾਰਟੀ ਦਾ, ਕੋਈ ਵੀ ਨਾਗਰਿਕ ਚਾਹੇ ਲੀਡਰ ਆ ਜਾਂ ਨਾਗਰਿਕ ਆ, ਉਦੋਂ ਉਹ ਜਿਹੜਾ ਹੈਗਾ ਉਹਦੇ 'ਤੇ ਕਿਸੇ ਪ੍ਰਕਾਰ ਦਾ ਨਹੀਂ ਹੋਣਾ ਚਾਹੀਦਾ। ਬਿਲਕੁਲ, ਜਿਹਨੇ ਵੀ ਉਹ ਕੀਤਾ ਉਹਨਾਂ ਦੇ ਖਿਲਾਫ਼ ਕਾਰਵਾਈ, ਸਖ਼ਤ ਕਾਰਵਾਈ। ਦੇਖੋ, ਜਿਹੜਾ ਹੈਗਾ ਪਹਿਲੀ ਵਾਰ ਗੱਲ ਇਹ ਆ ਕਿ ਪੰਜਾਬ ਦੇ ਅੰਦਰ ਜਦੋਂ ਦੀ ਸਰਕਾਰ ਬਣੀ ਹੈ, ਜਿੰਨੀਆਂ ਵੀ ਡੀਏ ਦੀਆਂ ਕਿਸ਼ਤਾਂ ਨੇ, ਲਗਾਤਾਰ ਅਸੀਂ
जिहड़ा 5 साल पिछले 5 साल की मैं गल करा जिहड़ा काम मुलाजमां दे खिलाफ होया सीगा लगातार चाहे डीए की किस्त जिन्नियां भी मंगां ने मैं लगभग महीने के अंदर 5-10 मीटिंगां जिहड़ियां मुलाजम साहिबान दे नाल कर दांगा उहनां नाल कर दांगा। सो इस तरह बार बार क्योंकि एक पासे हड़ आए नेगे, एक पासे हड़ां दी पोजीशन पंजाब दे अंदर पंजाब दा किसान अन्नदाता जिहड़ा हैगा उह प्रॉब्लम च, दूजे पासे हड़ताल करनी जायज़ नहीं हैगा, इसे गल करके जिहड़ा इह सख्त कदम उठाया गया है। बिल्कुल इंडिया अलायंस एक गठजोड़ होया गया जी, इंडिया अलायंस होया गया और भारत को बचाने के लिए, देश के संविधान को बचाने के लिए, देश के लोकतंत्र को बचाने के लिए, छोटे बखरेवे जिहड़े ने उन्होंने दूर रख के एक बड़े मकसद लिए जिहड़ा इंडिया अलायंस होया गया। सो भारत को बचाना साडी प्रायोरिटी आ, देश के संविधान को बचाना साडी प्रायोरिटी आ, लोकतंत्र को बचाना साडी प्रायोरिटी। तो दस दिए कि 2024 दी लोकसभा चोणां लई एनडीए सरकार खिलाफ विरोधी दलों वल्लों गठजोड़ किया गया जिस नूं इंडिया का नाम दिता गया, जिस विच कांग्रेस ते आम आदमी पार्टी भी शामिल ने। पर पंजाब कांग्रेस दे वड्डे लीडर दा बयान सामने आ रहा है जिन्हें कहा है कि असीं कदे भी आम आदमी पार्टी नाल गठजोड़ नहीं करांगे। हुण देखणा होगा कि इसते कांग्रेस दा की प्रतिक्रम सामने आउंदा है। श्रोमणी अकाली दल दे प्रधान सुखबीर बादल ने पंजाब दी भगवंत मान सरकार नूं गैर जिम्मेवार ते झूठे वादियां वाली सरकार करार दिता है। पत्रकारां नाल गलबात दौरान सुखबीर बादल ने कहा कि यह सरकार हर फ्रंट ते फेल साबित हुई है ते इस नूं सत्ता च रहण दा कोई हक नहीं है। सुखबीर बादल अनुसार हड़ां कारण पंजाब दे लोकां दा 10,000 करोड़ रुपए का माली नुकसान होया, पर मान सरकार वालों सिर्फ 186 करोड़ रुपए की राशि ही जारी की गई है। पंजाब सरकार वालों प्रभावित किसानों मुआवजा देने की थां ते आम आदमी पार्टी की मशहूरी लिए 750 करोड़ रुपए के इश्तहार दूजे राज्यां दीआं अखबारां च दित्ते गए हैं। सुखबीर बादल ने पंचायतां भंग करन दे फैसले संबंधी मुख्यमंत्री भगवंत मान ते पंचायत मंत्री लालजीत सिंह भुल्लर नूं दोषी करार दिता। उन्हां कैबिनेट मंत्री लालजीत सिंह भुल्लर नूं बर्खास्त करन दी मंग कीती ते इस दे नाल ही सुखबीर बादल ने मुख्यमंत्री मान नूं भी नैतिकता दे आधार ते अस्तीफा देण ते लोकां तों माफ़ी मंगण लई कहा है। श्रोमणी अकाली दल दे प्रधान ते साबका उप मुख्यमंत्री सुखबीर सिंह बादल एतवार नूं लुधियाणा विखे पहुंचे। इत्थों ना आम आदमी पार्टी सरकार ते निशाना साधदे होए कहा कि भगवंत मान दी सरकार कहिंदी कुछ है ते करदी कुछ है। उन्हां कहा कि जनता दे पैसे दी बर्बादी हो रही है, सरकार मुख्यमंत्री भगवंत मान इश्तहारां ते 750 करोड़ रुपए खर्च कर रहे ने ते किसानां नूं मुआवजे दे नाम ते सरकार दा खजाना खाली है। कि एड्डी झूठी सरकार है, करदी कुछ है कहिंदी कुछ है, पंचायत इलेक्शन दे विच जो इन्होंने कानून दीआं धज्जियां उड़ाईआं, हाई कोर्ट ने जो उन्हां दे टिप्पणियां कीतीआं, ते फिर की कीता इन्होंने, कहिंदे जी अफसरां करके होया सारा कुछ। तुहाडे सामने अखबार ने अज पूरा डिटेल दित्ता है, सही मिणे ते अफसर नूं डिसमिस करन दी बजाए लालजी भुल्लर जिहड़ा है इन्हां दा मंत्री है इहनूं डिसमिस करना चाहीदा है ते मुख्यमंत्री नूं आप कटना चाहिए क्योंकि दस्तखत होते हैं। मीटिंग इन्होंने सदी, फैसला इन मंत्री ने किया, ते तुसी मुलाजमां ते सिट रहे हो, अपनियां नाकामियां लुकाउण ते लगे है ते हर फैसला अज करते हैं अगले दिन वापस ले लेंगे है। ऐ जी मैं तुहानूं 100 फैसले दस दूंगा, बेइंसाफी है। तकरीबन 10,000 करोड़ का नुकसान पंजाब दे किसानां दा होया, गरीब दा होया, आ हड़ करके कल्ला मुआवजा दित्ता 186 करोड़, पर पिछले साल दे अंदर 750 करोड़ कल्ला इश्तहारां ते लाया है, झूठे इश्तहारां ते। इस दे नाल सुखबीर सिंह बादल ने राजपाल नाल विवाद दा कारण लुधियाणा दे 64 ठेकियां नूं दस्सिया। उन्हां कहा कि इन्हां ठेकियां उत्ते शराब दे नाल नाल चिट्टा विक रिहा है। लुधियाणे विच 66 शराब के ठेके जिथे चिट्टा वेचा जाता सी, जो गवर्नर ने मुख्यमंत्री नूं कहा कि ठेकिया चिट्टा विक रहा है, मुख्यमंत्री ने कोई एक्शन लिता। फिर गवर्नर साहब ने नैशनल एंटी ड्रग फोर्स हैगी ओदी टीम लियांदी ते इत्थे रेड मारी लुधियाणे के 66 ठेकिया शराब के ठेकिया च, हर ठेके चिट्टा लभ्या ते चिट्टा वेच दे अफसर फड़े। यार कोई हमला नहीं होया उथे, पिंड विच पिंड दी पॉलिटिक्स नहीं सी, साडा नाल उहदा कोई तलक नहीं। ਇਸੇ ਦੇ ਨਾਲ ਆਪਣੇ ਕਾਫਲੇ ਉੱਤੇ ਹੋਈ ਰੋੜਾਬਾਰੀ ਤੇ ਵੀ ਸੁਖਬੀਰ ਸਿੰਘ ਬਾਦਲ ਨੇ ਚੁੱਪੀ ਤੋੜੀ। ਸੁਖਬੀਰ ਸਿੰਘ ਬਾਦਲ ਵੱਲੋਂ ਆਮ ਆਦਮੀ ਪਾਰਟੀ ਤੇ ਜੋ ਵੱਡੇ ਇਲਜ਼ਾਮ ਲਗਾਏ ਗਏ ਹਨ, ਉਹ ਦੇਖਣਾ ਹੋਵੇਗਾ ਕਿ ਇਸਤੇ ਆਮ ਆਦਮੀ ਪਾਰਟੀ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੱਡੀ ਹਲਚਲ ਹੁੰਦੀ ਨਜ਼ਰ ਆ ਰਹੀ ਹੈ।
हरियाणा सिख गुरद्वारा प्रबंधक कमेटी के प्रधान महंत करमजीत सिंह अते जनरल सकत्तर गुरविंदर तमीजा वालों अपने अपने अहुदे तो अस्तीफा दे दिता गया है। ये अस्तीफे गृह विभाग के वधीक मुख सकत्तर नूं सौंपे गए हैं। दोवां दे अस्तीफियां नूं तुरंत प्रभाव नाल स्वीकार कर लिया गया है। दस लीए कि हरियाणा सिख गुरद्वारा प्रबंधक कमेटी के मैंबरां च होई आपसी तकरार का मामला श्री अकाल तख्त साहिब विखे चल रहा है। तो जथेदार सिंह साहब ज्ञानी रघबीर सिंह ने इस मामले संबंधी 5 मैंबरी कमेटी का भी गठन किया है। उधर हरियाणा सिख गुरद्वारा मैनेजमेंट कमेटी के सीनियर मीत प्रधान भुपिंदर सिंह असंध ने अपने श्रोमणी गुरुद्वारा प्रबंधक कमेटी के अहुदे तो अस्तीफा दे दिता है। हरियाणा सिख गुरुद्वारा प्रबंधक कमेटी विच बीते दिन अस्तीफियां दा दौर देखण नूं मिलिया। हरियाणा सिख गुरुद्वारा प्रबंधक कमेटी दे प्रधान महंत करमजीत सिंह ते जनरल सकत्तर गुरिंदर सिंह तमीजा ने अस्तीफे दे दिते ने। 14 अगस्त नूं बलजीत सिंह दादूवाल वालों कीते गए एतराज़ पिछों यह मामला श्री अकाल तख्त साहिब ते पुज्जा सी। एतवार देर शाम महंत ते तमीजा ने अस्तीफे हरियाणा दे गृह मंत्री नूं सौंप दिते। हरियाणा गुरुद्वारा सिख प्रबंधक कमेटी विच पिछले कई दिनां तों विवाद भकिया होया है। सुलह सफाई दीआं कोशिशां अजे तक कामयाब नहीं होईआं। 14 अगस्त नूं हरियाणा सिख गुरुद्वारा प्रबंधक कमेटी की अंतरिक कमेटी विच साबका प्रधान बलजीत सिंह दादूवाल वालों किए गए इतराज तो बाद यह मामला श्री अकाल तख्त साहिब पुज्जण ते सिख सियासत सुर्खियां विच आ गई। एतवार देर शाम हरियाणा सिख गुरुद्वारा प्रबंधक कमेटी के प्रधान महंत करमजीत सिंह ते जनरल सकत्तर गुरिंदर सिंह तमीजा ने अपने अस्तीफे हरियाणा के गृह मंत्री नूं सौंप दिते। दूजे पास एक होर अस्तीफा देखने नूं मिलिया। HSGPC के सीनियर मीत प्रधान भुपिंदर सिंह असंध ने भी श्रोमणी गुरुद्वारा प्रबंधक कमेटी श्री अमृतसर के मैंबर के अहुदे तो अस्तीफा दे दिता। इस अस्तीफे दे कई सियासी मतलब कढे जा रहे ने। हालांकि संत दे श्रोमणी कमेटी दे नाल नाल हरियाणा सिख गुरुद्वारा प्रबंधक कमेटी दे मैंबर अते मीत प्रधान बनन नूं लै के लगातार सवाल उठ रहे ने, पर पहलां तां उह श्रोमणी गुरुद्वारा प्रबंधक कमेटी दे छड्डण दे मूड विच नहीं सन, पर हुण संत ने भी अस्तीफा दे दिता है। हुण देखणा होवेगा कि मामला अगे जा के की मोड़ लैंदा है। तरन तारण च किसानां वल्लों आम आदमी पार्टी दे विधायक कश्मीर सिंह सोहल दा घिराओ कीता गया। दबुरजी च किसानों ने विधायक के काफले नूं रोकण की कोशिश की। विधायक के ना रोकण ते किसान भड़क गए। इस मगरों किसानों ने विधायक खिलाफ जबरदस्त नारेबाजी शुरू कर दी। किसान विधायक की सरकारी गड्डी अगे बैठ गए, जिस तों बाद विधायक अपनी सरकारी गड्डी उत्थे छड्ड गए। सिक्योरिटी ने काफ़ी मशक्कत नाल विधायक कश्मीर सिंह सोहल नूं भीड़ चों बाहर कढ़िया। इस मामले ते श्रोमणी अकाली दल के सीनियर लीडर विक्रम मजीठिया ने आम आदमी पार्टी ते तिखे निशाने कसे ने। मजीठिया ने कहा कि यह पहली बार नहीं है कि किसी आप विधायक नूं लोकां ने घेरिया होवे। मजीठिया अनुसार आम आदमी पार्टी ने अपने वादे पूरे नहीं किए, इसलिए आप लीडरां नूं विरोध का सामना करना पै रहा है। पंजाब दे तन तन विच किसानां ने आम आदमी पार्टी दे विधायक डॉक्टर कश्मीर सिंह सोहल दी कार दा घिराओ कर लिया। यह घटना शनिवार शाम नूं वापरी। जदों यह घटना वापरी तां उह अपने इलाके विच पार्टी वर्करां नूं मिलण मगरों वापस आ रहे सन। स्थिति यह बन गई कि उस नूं अपनी कार मौके ते छड्ड के सुरक्षा घेरे विच दूजी कार विच छड्डणा पिया। यह मामला तन तन दे पिंड गोलवर दा है। डॉक्टर कश्मीर सिंह सोहल अपने समर्थकां नाल पार्टी वर्करां नूं मिलण तों बाद वापस आ रहे सन ते अचानक किसान सांझा मोर्चा दा झंडा लै के पिंड गोलवर पहुंच गए, जिस तों बाद उन्होंने आम आदमी पार्टी सरकार खिलाफ नारेबाजी करनी शुरू कर दिती। किसानों ने डॉक्टर सोहल की कार घेर ली। पुलिस ने तुरंत मौके का जायजा लेंदिया किसानों नूं रोक लिया। डॉक्टर सोहल कुछ देर कार विच बैठे रहे। स्थिति बिगड़दी देख सुरक्षा मुलाजमान ने घेराबंदी करके उन्हां नूं कार चो बाहर कढ लिया, जिस तों बाद डॉक्टर सोहल किसी होर गड्डी विच अपनी रिहायश लई रवाना हो गए। किसानों का कहना है कि नशा खत्म ना होण कारण ओह परेशान हन। उन्हां कहा कि सरकार ने सत्ता च आउंदे ही नशा खत्म करन दा वादा कीता सी। वादा सी कि 4 महीनियां विच नशा खत्म कर दिता जाएगा, पर अज भी नशे शरेआम ਵਿਕ ਰਹੇ ਨੇ। ਨਸ਼ਾ ਖਤਮ ਹੋਣ ਦੀ ਬਜਾਏ ਹੁਣ ਹੋਰ ਵੱਧ ਗਿਆ ਹੈ। ਇਸ ਮਾਮਲੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਵਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਤਨਤਨ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਲੋਕਾਂ ਨੇ ਜ਼ੋਰਦਾਰ ਵਿਰੋਧ ਕੀਤਾ। ਉਸ ਨੂੰ ਆਪਣੀ ਕਾਰ ਛੱਡ ਕੇ ਭੱਜਣਾ ਪਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮਹਿਜ਼ 1 ਸਾਲ ਵਿੱਚ ਹੀ ਕਈ ਵਾਰ ਅਜਿਹਾ ਹੋਇਆ ਹੈ ਜਦੋਂ ਸਰਕਾਰੀ ਨੁਮਾਇੰਦਿਆਂ ਨੂੰ ਲੋਕ ਰੋਹ ਦਾ ਸਾਹਮਣਾ ਕਰਨਾ ਪਿਆ। ਉਹਨਾਂ ਇਸ ਤੋਂ ਬਾਅਦ ਲਿਖਿਆ ਹੈ ਕਿ ਫਿਰ ਵੀ ਇਹ ਆਖਰੀ ਵਾਰ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਨਤਾ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੂਬੇ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਚੰਡੀਗੜ੍ਹ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਅੱਜ ਚੰਡੀਗੜ੍ਹ 'ਚ ਨਹੀਂ ਆ, ਇਸ ਕਾਰਨ ਕਿਸਾਨ ਨੁਮਾਇੰਦਿਆਂ ਦੀ ਮੀਟਿੰਗ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋ ਰਹੀ ਹੈ। ਇਹ ਸਪਸ਼ਟ ਨਹੀਂ ਹੈ ਕਿ ਪੰਜਾਬ ਸਰਕਾਰ ਦਾ ਕੋਈ ਮੰਤਰੀ ਕਿਸਾਨ ਨੁਮਾਇੰਦਿਆਂ ਦੀ ਮੀਟਿੰਗ 'ਚ ਸ਼ਾਮਲ ਹੋ ਰਿਹਾ ਹੈ ਜਾਂ ਨਹੀਂ। ਕਿਸਾਨ ਜਥੇਬੰਦੀਆਂ ਦੀ ਅਗਲੀ ਰਣਨੀਤੀ ਬਾਰੇ ਮੀਟਿੰਗ ਦੌਰਾਨ ਹੀ ਪਤਾ ਲੱਗੇਗਾ। ਇਸ ਤੋਂ ਪਹਿਲਾਂ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ
चंडीगढ़ च अणमिथे समय लई धरना देण दा ऐलान कीता सी, पर पंजाब अते चंडीगढ़ पुलिस ने एक दिन पहला ही सारे वड्डे किसान आगुआं नूं हिरासत च लै लिया सी। ਪੰਜਾਬ ਦੀਆਂ ਵੱਖ ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਚੰਡੀਗੜ੍ਹ ਪਹੁੰਚਣਗੇ। ਸਮੂਹ ਕਿਸਾਨ ਨੁਮਾਇੰਦੇ ਆਪਣੀਆਂ ਮੰਗਾਂ ਸੰਬੰਧੀ ਪੰਜਾਬ ਭਵਨ ਵਿਖੇ ਅਧਿਕਾਰੀਆਂ ਨਾਲ ਮੀਟਿੰਗ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਅੱਜ ਸ਼ਹਿਰ ਤੋਂ ਬਾਹਰ ਨੇ, ਇਸ ਕਾਰਨ ਕਿਸਾਨ ਨੁਮਾਇੰਦੇ ਦੀ ਮੀਟਿੰਗ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋਵੇਗੀ। ਇਹ ਸਪਸ਼ਟ ਨਹੀਂ ਹੈ ਕਿ ਪੰਜਾਬ ਸਰਕਾਰ ਦਾ ਕੋਈ ਮੰਤਰੀ ਕਿਸਾਨ ਨੁਮਾਇੰਦਿਆਂ ਦੀ ਮੀਟਿੰਗ ਵਿੱਚ ਸ਼ਾਮਲ ਹੋਵੇਗਾ ਜਾਂ ਨਹੀਂ। ਇਸ ਪੂਰੇ ਮਾਮਲੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪਧੇਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੀਟਿੰਗ ਤੋਂ ਬਾਅਦ ਉਹ ਆਪਣੀ ਅਗਲੀ ਰਣਨੀਤੀ ਉਲੀਕਣਗੇ। ਦੇਖੋ, 16 ਉੱਤਰ ਭਾਰਤੀਆਂ ਜਥੇਬੰਦੀਆਂ ਦੀ ਇੱਕ ਤਾਂ ਜਿਹੜਾ ਚੰਡੀਗੜ੍ਹ ਮੋਰਚਾ ਸੀ ਉਹਦੇ ਚ ਮੀਟਿੰਗ ਹੁੰਦੀ ਸੀ ਹੜਾਂ ਵਾਲੇ ਮਸਲੇ ਤੇ ਜੀ, ਮੁਆਵਜ਼ੇ ਦਾ ਸਵਾਲ ਹੈ ਉੱਤਰ ਭਾਰਤ ਦੇ ਸਟੇਟਾਂ ਦਾ ਕੇਂਦਰ ਕੋ ਪੈਕੇਜ ਦੇਵੇ, ਜਿਹੜਾ ਫਸਲ ਦਾ ਮੁਆਵਜ਼ਾ 50,000 ਪ੍ਰਤੀ ਏਕੜ ਆ, ਪਸ਼ੂ ਮਰ ਗਏ ਆ, ਜਾਨੀ ਜਾਂ ਘਰ ਢਹਿ ਗਏ ਆ। ਦੂਜੀ ਵੱਡੀ ਜਿਹੜੀ ਸਾਡੀ ਮੰਗ ਆ, MSP ਗਰੰਟੀ ਕਾਨੂੰਨ ਦਾ ਏਜੰਡਾ ਹੈਗਾ ਵਾ। ਤੀਸਰਾ, ਦਿੱਲੀ ਵਾਲੇ ਕੇਸ ਪਏ ਆ ਕੁਛ ਇੱਦਾਂ ਦਾ, ਨੌਕਰੀਆਂ ਰਹਿੰਦੀਆਂ। ਚੌਥਾ, ਨਰੇਗਾ ਵੀ ਇਸ ਵੇਲੇ ਕੰਮ ਨੀ ਹੈਗਾ, ਮਜ਼ਦੂਰ ਨੂੰ ਕੰਮ ਚਾਹੀਦਾ, ਭਾਵੇਂ ਚ ਸਫਾਈ ਦੇ ਕੰਮ ਕਰਵਾ ਲਓ। ਤੇ ਇਹਨਾਂ ਮੰਗਾਂ ਤੇ ਚਰਚਾ ਹੋਊਗੀ ਜੀ। ਸੋ ਇਹਦੇ ਮੀਟਿੰਗ ਦੇ ਵਿੱਚ ਕੋਈ ਮੰਤਰੀ ਸਾਹਿਬਾਨ ਵੀ ਸ਼ਾਮਿਲ ਹੋਣਗੇ ਜੀ? ਨਹੀਂ ਨਹੀਂ, ਮੈਨੂੰ ਲੱਗਦਾ ਪ੍ਰਸ਼ਾਸਨਿਕ ਅਧਿਕਾਰੀ ਆ, ਕੋਈ ਮੌਕੇ ਤੇ ਆਜੇ ਤੇ ਕਹਿ ਨੀ ਸਕਦਾ। ਚਿੱਠੀ ਆਈ ਹੋਈ ਆ ਕੇਂਦਰ ਤੇ, ਪੰਜਾਬ ਤੇ, ਹਰਿਆਣੇ ਦੇ, ਯੂਟੀ ਦੇ। 16 ਜਥੇਬੰਦੀਆਂ ਜੀ ਲਗਭਗ ਉੱਤਰ ਭਾਰਤ ਦੀਆਂ, 5 ਪੰਜਾਬ ਦੀਆਂ, 5 ਹਰਿਆਣੇ ਦੀਆਂ, ਉੱਤਰਾਖੰਡ ਦੀ ਵੀ ਹੈਗੀ ਆ, ਰਾਜਸਥਾਨ ਦੀਆਂ ਵੀ ਹੈਗੀ। ਮੈਨੂੰ ਲੱਗਦਾ ਕੋਈ ਵੀ ਜਿਹੜੀਆਂ ਗੱਲਾਂ ਮੀਟਿੰਗ ਚ ਹੋਈਆਂ ਕੋਈ ਵੀ ਥੱਲੇ ਇੰਪਲੀਮੈਂਟੇਸ਼ਨ ਨਹੀਂ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕਿਸਾਨਾਂ ਵੱਲੋਂ ਚੰਡੀਗੜ੍ਹ ਵਿੱਚ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਇਸ ਦੌਰਾਨ ਉਹਨਾਂ ਦੀ ਪੁਲਿਸ ਨਾਲ ਝੜਪ ਪੈ ਗਈ ਸੀ ਤੇ ਕੁਝ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਪੁਲਿਸ ਦੀ ਇਸ ਕਾਰਵਾਈ ਦਾ ਸਖ਼ਤ ਵਿਰੋਧ ਕੀਤਾ ਗਿਆ ਸੀ ਤੇ ਇਸੇ ਪ੍ਰਦਰਸ਼ਨ ਦੌਰਾਨ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ। ਹੁਣ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਵਿੱਚ ਕਿਸਾਨਾਂ ਅਤੇ ਸਰਕਾਰ ਵਿਚਾਲੇ ਕੀ ਸਹਿਮਤੀ ਬਣਦੀ ਹੈ। ਜਲੰਧਰ ਦੇ ਬਸਤੀ ਬਾਬਾ ਖੇਲ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇੱਥੇ ਨਹਿਰ 'ਚ ਇੱਕ ਥਾਰ ਡਿੱਗ ਗਈ। ਹਾਦਸੇ 'ਚ ਜਾਨੀ ਨੁਕਸਾਨ ਦੀ ਕੋਈ ਸੂਚਨਾ ਨਹੀਂ ਹੈ। ਸਥਾਨਕ ਲੋਕਾਂ ਵੱਲੋਂ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਘਟਨਾ ਤੋਂ ਬਾਅਦ ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਇਸ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਥਾਰ ਨਹਿਰ ਵਿੱਚ ਬੁਰੀ ਤਰ੍ਹਾਂ ਨਾਲ ਫਸੀ ਹੋਈ ਹੈ। ਪਤਾ ਲੱਗਾ ਹੈ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਨਾ ਮਿਲਣ ਤੋਂ ਦੁਖੀ ਉਹਨਾਂ ਦੇ ਪ੍ਰਸ਼ੰਸਕ ਨੇ ਰੋਸ ਵਜੋਂ ਥਾਰ ਗੱਡੀ ਨਹਿਰ 'ਚ ਸੁੱਟ ਦਿੱਤੀ। ਥਾਰ ਨੂੰ JCB ਦੀ ਮਦਦ ਨਾਲ ਬਾਹਰ ਕੱਢਿਆ ਜਾ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਲੰਧਰ ਦੀ ਬਸਤੀ ਭਾਵਾ ਖੇਲ ਵਿਖੇ ਉਸ ਸਮੇਂ ਲੋਕ ਅਤੇ ਪੁਲਿਸ ਨੂੰ ਭਾਜਣਾ ਪੈ ਗਈਆਂ ਜਦੋਂ ਇੱਥੇ ਨਹਿਰ ਵਿੱਚੋਂ ਸਿੱਧੂ ਮੂਸੇਵਾਲੇ ਦੀ ਥਾਰ ਵਰਗੀ ਥਾਰ ਬਰਾਮਦ ਕੀਤੀ ਗਈ। ਦਰਅਸਲ ਇੱਕ ਨੌਜਵਾਨ ਨੇ ਆਪਣੀ ਕਾਲੇ ਰੰਗ ਦੀ ਥਾਰ ਇੱਥੇ ਲਿਆ ਕੇ ਨਹਿਰ ਵਿੱਚ ਸੁੱਟ ਦਿੱਤੀ। ਜਿਵੇਂ ਹੀ ਨੌਜਵਾਨ ਨੇ ਅਜਿਹਾ ਕਦਮ ਚੁੱਕਿਆ ਤਾਂ ਉੱਥੇ ਮੌਜੂਦ ਲੋਕਾਂ ਦੇ ਹੋਸ਼ ਉੱਡ ਗਏ। ਮਿਲੀ ਜਾਣਕਾਰੀ ਮੁਤਾਬਕ ਉਕਤ ਨੌਜਵਾਨ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣਾ ਚਾਹੁੰਦਾ ਹੈ, ਇਸੇ ਕਰਕੇ ਉਸਨੇ ਅਨੋਖਾ ਪ੍ਰਦਰਸ਼ਨ ਕਰਦੇ ਹੋਏ ਆਪਣੀ ਲੱਖਾਂ ਰੁਪਏ ਦੀ ਥਾਰ ਗੱਡੀ ਲਿਆ ਕੇ ਨਹਿਰ ਵਿੱਚ ਸੁੱਟ ਦਿੱਤੀ। ਇੱਥੇ ਦੱਸ ਦਈਏ ਕਿ ਉਕਤ ਨੌਜਵਾਨ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਕਾਤਲਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੁਸੀਂ ਸਾਰੇ ਜਿੱਦਾਂ ਪੱਤਰਕਾਰ ਵੀ ਜਾਣਦੇ ਹੋ, ਤੁਸੀਂ ਵੀ ਸਿੱਧੂ ਨੂੰ ਬਹੁਤ ਪਿਆਰ ਕਰਦੇ ਹੋ। ਅੱਜ ਵੀ ਸਿੱਧੂ ਦੇ ਜਿਹੜੇ ਕਾਤਲ ਹੈ ਉਹਦੇ ਮਦਰ ਫਾਦਰ ਕਹਿ ਰਹੇ ਆ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਮੇਰਾ ਇਹ ਛੋਟਾ ਜਿਹਾ ਮੈਸੇਜ ਸੀਗਾ ਕਿ ਤੁਹਾਡੇ ਮੀਡੀਆ ਲਈ, ਜਿੱਦਾਂ ਮੈਂ ਦੇਖਦਾ ਤੁਹਾਡੇ ਮੀਡੀਆ ਦੇ ਲੋਕ ਵੀ ਸਿੱਧੂ ਨੂੰ ਬਹੁਤ ਪਿਆਰ ਕਰਦੇ ਆ। ਮੁੰਡਿਆਂ ਨੇ, ਮੀਡੀਆ ਦੇ ਮੁੰਡਿਆਂ ਨੇ ਵੀ ਗਾਣੇ ਲਾਏ ਆਪਣੇ ਸਿੱਧੂ ਦੇ, ਤੇ ਤੁਸੀਂ ਰਲ ਕੇ ਸਾਡਾ ਸਾਥ ਦਿਓ ਤਾਂ ਕਿ ਜਿਹੜੇ ਸਿੱਧੂ ਦੇ ਕਾਤਲ ਹੈ ਉਹਨਾਂ ਨੂੰ ਜਲਦ ਤੋਂ ਜਲਦ ਆ ਜਾਵੇ। ਕੋਈ ਗੱਲ ਨਹੀਂ, ਗੱਡੀ ਨਵੀਂ ਆ ਜਾਏਗੀ। ਸਿੱਧੂ ਨਹੀਂ ਆਇਆ ਵਾਪਸ, ਇਹ ਗੱਡੀਆਂ ਦੇ ਛੋਟੀਆਂ ਚੀਜ਼ਾਂ। ਦੇਖੋ, ਸਿੱਧੂ ਦੀ ਗੱਡੀ ਦੇ ਕਿੰਨੀਆਂ ਗੋਲੀਆਂ ਵੱਜੀਆਂ, ਉਹ ਵੀ ਥਾਰ ਹੀ ਸੀ। ਬਿਲਕੁਲ ਜੀ, ਮੈਂ ਆਪਣੀ ਮਰਜ਼ੀ ਨਾਲ ਬਾਈ, ਆਹ ਸਾਰੇ ਮੇਰੇ ਦੋਸਤ ਖੜੇ ਆ ਮੇਰੇ ਸਾਹਮਣੇ। ਕਿੰਨਾ ਟਾਈਮ ਹੋ ਗਿਆ ਆਪਾਂ? ਉਹ ਕਰੇਨ ਨੇ ਥੋੜ੍ਹਾ ਟਾਈਮ ਲਾ ਦਿੱਤਾ, ਨਹੀਂ ਤਾਂ ਹੁਣ ਤੱਕ ਚੱਲ ਜਾਣਾ। ਹਾਦਸੇ ਤੋਂ ਬਾਅਦ ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ, ਜਿਸ ਤੋਂ ਬਾਅਦ ਕਰੇਨ ਮੰਗਵਾਈ ਗਈ ਤੇ ਥਾਰ ਗੱਡੀ ਨੂੰ ਨਹਿਰ ਵਿੱਚੋਂ ਕੱਢ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਅਗਲੀ ਕਾਰਵਾਈ ਵਿੱਚ ਲੱਗੀ ਹੋਈ ਹੈ। ਇਹ ਅੱਜ ਇੱਕ ਗੱਡੀ, ਥਾਰ ਗੱਡੀ ਆਪਣੇ ਨਹਿਰ ਵਿੱਚ ਗੱਜੀ ਸੀਗੀ, ਜਿਹੜਾ ਅਸੀਂ ਮੌਕੇ ਤੇ ਆਏ ਹਾਂ, ਮੌਕੇ ਤੇ ਆ ਕੇ ਉਹਨੂੰ ਬਾਹਰ ਕੱਢ ਲਿਆ JCB ਦੀ ਮਦਦ ਨਾਲ। ਇਹ ਮੈਨੂੰ ਲੱਗਦਾ ਸ਼ਾਇਦ ਅਜੇ ਕਲੀਅਰ ਨਹੀਂ ਹੈਗਾ ਮੈਨੂੰ ਕਿਸੇ ਹਰਪ੍ਰੀਤ ਸਿੰਘ ਦੀ ਹੈ, ਇਹ ਤਾਂ ਸਰ ਅਜੇ ਵੈਰੀਫਾਈ ਕਰਕੇ ਪਤਾ ਲੱਗੂਗਾ। ਹਜੇ ਹਾਲ ਦੀ ਘੜੀ ਸਿਰਫ ਤੁਹਾਨੂੰ ਥਾਰ ਦਾ ਪਤਾ ਲੱਗਿਆ, ਥਾਰ ਕੱਢ ਲਈ ਬਾਹਰ, ਅਸੀਂ ਸਰ ਥਾਣੇ ਲੈ ਜਾਵਾਂਗੇ। ਸਰ ਇਹ ਤਾਂ ਹੁਣ ਗੱਲਾਂ ਨੇ, ਮੈਂ ਹਜੇ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਦਾ। ਟੈਕਸੀ ਸਟੈਂਡ ਵਾਲਿਆਂ ਨੂੰ ਕੁਛ ਨਹੀਂ ਪਤਾ ਹੈਗਾ, ਉਹ ਵੀ ਕਹਿ ਰਹੇ ਕਿ ਅਨਨੋਨ ਪਰਸਨ ਸੀਗਾ। ਇਹ ਗੱਡੀ ਦੀ ਓਨਰਸ਼ਿਪ ਕਢਾਵਾਂਗੇ, ਓਨਰਸ਼ਿਪ ਕਢਾ ਕੇ ਜਿਹੜਾ ਵੀ ਇਹਦਾ ਓਨਰ ਹੋਊਗਾ ਉਹ ਤੇ ਬਣਦੀ ਕਾਰਵਾਈ ਫਿਰ ਕਰਾਂਗੇ, ਜਾਂ ਜੇ ਉਹ ਤੋਂ ਵੈਸੇ ਗਿਰ ਗਈ ਹੈ ਉਹ ਵੈਰੀਫਾਈ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਲਈ ਲੱਖਾਂ ਕਰੋੜਾਂ ਲੋਕ ਆਪੋ ਆਪਣੇ ਤਰੀਕੇ ਨਾਲ ਇਨਸਾਫ ਦੀ ਮੰਗ ਕਰ ਰਹੇ ਨੇ, ਜਿਨ੍ਹਾਂ ਵਿੱਚੋਂ ਇਹ ਵੀ ਇੱਕ ਸੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਮੁੱਖ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਹੋਇਆ ਨਵਜੋਤ ਸਿੰਘ ਸਿੱਧੂ। ਸਿੱਧੂ ਨੇ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਵਾਪਸ ਲੈਣ ਨੂੰ ਦੱਸਿਆ ਸੀਐਮ ਮਾਨ ਦੇ ਮੂੰਹ ਤੇ ਚਪੇੜ। ਸਿੱਧੂ ਨੇ ਕਿਹਾ ਜੇਕਰ ਹਿੰਮਤ ਹੈ ਤਾਂ ਲੋਕਤਾਂਤਰਿਕ ਤਰੀਕੇ ਨਾਲ ਚੋਣਾਂ ਦਾ ਐਲਾਨ ਕਰੋ। ਮਨਪ੍ਰੀਤ ਸਿੰਘ ਬਾਦਲ ਦੀਆਂ ਵੱਧ ਸਕਦੀਆਂ ਨੇ ਮੁਸ਼ਕਲਾਂ। ਮਨਪ੍ਰੀਤ ਬਾਦਲ ਖਿਲਾਫ਼ ਜਾਂਚ ਆਖਰੀ ਪੜਾਅ 'ਤੇ, ਕਿਸੇ ਵੇਲੇ ਵੀ ਵਿਜੀਲੈਂਸ ਕਰ ਸਕਦੀ ਹੈ ਕਾਰਵਾਈ। ਇੱਕ ਰਿਸ਼ਤੇਦਾਰ ਦਾ ਵੀ ਆ ਸਕਦਾ ਹੈ ਜਾਂਚ 'ਚ ਨਾਮ। ਪੰਜਾਬ 'ਚ ਆਗਾਮੀ ਲੋਕ ਸਭਾ ਚੋਣਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਮਿਲ ਕੇ ਲੜਨਗੀਆਂ। ਵਿੱਤ ਮੰਤਰੀ ਹਰਪਾਲ ਚੀਮਾ ਨੇ ਦਿੱਤੀ ਇਸ ਸੰਬੰਧੀ ਜਾਣਕਾਰੀ। ਚੀਮਾ ਨੇ ਕਿਹਾ ਵੱਡੇ ਮਕਸਦ ਲਈ ਕੀਤਾ ਗਿਆ ਹੈ ਇੰਡੀਆ ਗੱਠਜੋੜ। ਮਾਨ ਸਰਕਾਰ ਤੇ ਵਰੇ ਸੁਖਬੀਰ ਸਿੰਘ ਬਾਦਲ। ਸੁਖਬੀਰ ਨੇ ਕਿਹਾ ਹੜ੍ਹਾਂ ਕਾਰਨ ਪੰਜਾਬ 'ਚ 10,000 ਕਰੋੜ ਦਾ ਮਾਲੀ ਨੁਕਸਾਨ ਹੋਇਆ, ਪਰ ਸੂਬਾ ਸਰਕਾਰ ਨੇ ਜਾਰੀ ਕੀਤੇ 186 ਕਰੋੜ। ਦੂਜੇ ਸੂਬਿਆਂ 'ਚ ਇਸ਼ਤਿਹਾਰਬਾਜ਼ੀ ਤੇ ਲੁਟਾਏ 750 ਕਰੋੜ ਰੁਪਏ। ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਸਤੀਫਿਆਂ ਦੀ ਝੜੀ। ਕਮੇਟੀ ਦੇ ਪ੍ਰਧਾਨ, ਜਨਰਲ ਸਕੱਤਰ ਅਤੇ ਸੀਨੀਅਰ ਮੀਤ ਪ੍ਰਧਾਨ ਨੇ ਆਪਣੇ ਅਹੁਦਿਆਂ ਤੋਂ ਦਿੱਤੇ ਅਸਤੀਫੇ। ਕੁਝ ਦਿਨ ਪਹਿਲਾਂ ਹੀ ਕਮੇਟੀ ਦੇ ਆਗੂਆਂ 'ਚ ਹੋਈ ਸੀ ਜ਼ਬਰਦਸਤ ਬਹਿਸ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਅਤੇ ਦੇਖਦੇ ਰਹੋ TV ਪੰਜਾਬ।